ਪੰਜ ਪਾਣੀਆਂ ਦੀ ਧਰਤੀ ਤੇ ਹੁਣ ਅੰਮ੍ਰਿਤ ਦੀ ਥਾਂ ਜ਼ਹਿਰ ਵਹਿਣ ਲੱਗਾ। ਹਾਲਾਂਕਿ ਪਾਣੀਆਂ ਦੇ ਮੁੱਦੇ ਤੇ ਸਿਆਸਤ ਤਾਂ ਰੱਜ ਕੇ ਹੁੰਦੀ ਹੈ, ਪਰ ਇਹ ਜ਼ਹਿਰ ਜ਼ਿੰਦਗੀਆਂ ਨਿਗਲਣ 'ਚ ਜੁਟਿਆ ਹੋਇਆ। ਕੁਝ ਇਹੀ ਹਾਲ ਘੱਗਰ ਨਦੀ ਦਾ, ਜਿਸਨੇ ਇਲਾਕੇ ਦੇ ਲੋਕ ਮੰਜੇ ਨਾਲ ਜੋੜ ਦਿੱਤੇ ਨੇ। ਸੁਣੋ ਐਮਪੀ ਸਾਹਿਬ 'ਚ ਅੱਜ ਕੱਲ ਪ੍ਰਦੂਸ਼ਿਤ ਹੋਏ ਪਾਣੀ ਕਾਰਨ ਕਾਲੇ ਪੀਲੀਏ ਦੀ ਮਾਰ ਝੇਲਦੇ ਸਰਦੂਲ ਕਰਦੇ ਲੋਕਾਂ ਦੀ, ਜੋ ਹਰਸਿਮਰਤ ਕੌਰ ਬਾਦਲ ਦੇ ਲੋਕ ਸਭਾ ਹਲਕਾ ਬਠਿੰਡਾ 'ਚ ਪੈਂਦਾ ਹੈ। ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਬਠਿੰਡਾ ਦੀ ਵਿਧਾਨ ਸਭਾ ਸੀਟ ਸਰਦੂਲਗੜ੍ਹ ਦੀ। ਸਰਦੂਲਗੜ੍ਹ ਨਾਮ ਕੈਪਟਨ ਅਮਰਿੰਦਰ ਸਿੰਘ ਦੇ ਬਜ਼ੁਰਗ ਮਹਾਰਾਜਾ ਸਰਦੂਲ ਸਿੰਘ ਦੇ ਨਾਮ ਨਾਲ ਪਿਆ ਹੈ। ਜਾਣਾਂਗੇ ਲੋਕਾਂ ਕੋਲੋਂ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਆਪਣੇ ਬਜ਼ੁਰਗ ਦੀ ਧਰਤੀ ਤੇ ਕਿਸ ਤਰ੍ਹਾਂ ਦੇ ਕੰਮ ਕਰਵਾਏ ਗਏ ਨੇ ਅਤੇ ਹੋਰ ਸਰਕਾਰਾਂ ਨੇ ਕਿਸ ਤਰ੍ਹਾਂ ਦੇ ਕੰਮ ਕਰਵਾਏ ਨੇ ਤੇ ਇਸ ਬਾਹਰ ਦੀਆਂ ਲੋਕ ਸਭਾ ਚੋਣਾਂ ਨੂੰ ਲੋਕ ਕਿਸ ਤਰ੍ਹਾਂ ਦੇਖਦੇ ਨੇ, ਦੇਖੋ ਦੈਨਿਕ ਸਵੇਰਾ ਦੀ ਇਹ ਖਾਸ ਰਿਪੋਰਟ। ਜ਼ੋਰਾਂ ਤੇ ਵਹਿੰਦੀ ਘੱਗਰ ਨਦੀ, ਜਿਹਦਾ ਪਾਣੀ ਅੱਜ ਪੂਰਾ ਕਾਲਾ ਹੋ ਗਿਆ ਤੇ ਪਾਣੀ ਦੇ ਨਾਲ ਵਿਖਾਈ ਦਿੰਦੀ ਇਹ ਝੱਗ ਇਸ 'ਚ ਮੌਜੂਦ ਜ਼ਹਿਰੀਲੇ ਕੈਮੀਕਲ ਤੇ ਤੱਤਾਂ ਨੂੰ ਦਰਸਾਉਂਦੀ ਹੈ। ਇਸੇ ਕਾਲੇ ਪਾਣੀ ਨੇ ਸੁਨਿਆਰੀ ਦੇਵੀ ਦੀ ਜ਼ਿੰਦਗੀ ਵੀ ਹਨੇਰੀ ਕਰ ਦਿੱਤੀ ਹੈ, ਜਿਹਦੇ ਸਿਰ ਦੇ ਸਾਈਂ ਨੂੰ ਕਾਲਾ ਪੀਲੀਆ ਖਾ ਗਿਆ ਤੇ ਅੱਜ ਤਿੰਨ ਬੱਚਿਆਂ ਨੂੰ ਕਮਾ ਕੇ ਖਵਾਉਣ ਵਾਲਾ ਕੋਈ ਨਹੀਂ ਹੈ। ਬਾਕੀ ਇਹ ਹੀ ਹੈ ਭਾਈ, ਗਰੀਬ ਹੈ ਅਸੀਂ, ਕੋਈ ਵੱਡੇ ਤਾਂ ਹੈ ਨਹੀਂ, ਮਿਹਨਤ ਦਿਹਾੜੀ ਦੋ ਕੋਈ 100-200 ਲੈ ਲੈ ਬੰਦੇ, ਉਹੀ ਖਵਾਉਣ ਵਾਲਾ ਸੀ ਉਹ ਵੀ ਲੈ ਗਿਆ, ਰੱਬ ਤੋਰ ਗਿਆ, ਨਿੱਕੇ ਨਿੱਕੇ ਬੱਚੇ ਸਾਰੇ ਗਲ 'ਚ ਪੈ ਰਹੇ ਨੇ, ਹੁਣ ਉਹਨਾਂ ਨੂੰ ਕਿੱਥੋਂ ਲਿਆ ਕੇ ਮੈਂ ਖਵਾਵਾਂ ਇਹਨਾਂ ਬੱਚਿਆਂ ਖਾਤਰ, ਕਿੱਧਰੋਂ ਮੈਂ ਜਾਵਾਂ, ਆਪ ਮੈਂ ਲੱਤ ਤੋਂ ਹੀ ਨਹੀਂ ਹੋ ਚੁੱਕੀ ਹਾਂ, ਮੈਥੋਂ ਬਾਹਰ ਕੋਈ ਕੰਮ ਧੰਦਾ ਤਾਂ ਹੋ ਨਹੀਂ ਸਕਦਾ ਬਾਹਰ ਦਾ। ਹੁਣ ਜ਼ਰਾ ਸੂਬਾ ਸਿੰਘ ਦੀ ਕਹਾਣੀ ਵੀ ਸੁਣੋ, ਜਿਸ ਦੀ ਪਤਨੀ ਤੇ ਜਵਾਨ ਪੁੱਤਰ ਦੋਵੇਂ ਕਾਲੇ ਪੀਲੀਏ ਦੀ ਭੇਟ ਚੜ ਗਏ ਤੇ ਪੂਰਾ ਘਰ ਉੱਜੜ ਗਿਆ। ਸ਼ਹਿਰ ਜੀ ਕਾਲਾ ਪੀਲੀਏ ਦੇ ਛੰਦ ਲੈ ਕੇ ਬਹਿ ਗਿਆ। ਹਾਂਜੀ, ਇਹ ਪਤਾ ਨਾਲੀ ਕਰਕੇ ਹੀ ਆ, ਪਾਣੀ ਬਹੁਤ ਮਾੜਾ ਜੀ, ਜਦੋਂ ਇੱਥੇ ਪਈ ਹੋਈ ਦਾ ਨਾ ਰਾਤ ਨੂੰ ਤੜਕੇ ਉੱਠੀ ਅੱਟੀ ਦਾ ਬੜਾ ਮਾਘ ਪੈੜਾ ਆਉਂਦਾ ਫਿਰ, ਤੇ ਅਸੀਂ ਤੋਂ ਵਾਟਰ ਬਸ ਦਾ ਵੀ ਪਾਣੀ ਬੜਾ ਮਾੜਾ ਸਾਡੇ ਦਾ, ਸਾਡੇ ਦੋ ਤੇ ਮੇਰੀਆਂ ਹੀ ਹੋ ਗਈਆਂ, ਇੱਕ ਮੁੰਡੇ ਮੁੰਡਾ ਤੇ ਇੱਕ ਮੇਰੇ ਘਰ ਵਾਲੀ ਹੈ, ਮੁੰਡੇ ਦੀ 22-23 ਸਾਲ ਦਾ ਹੋਣਾ ਵੱਧ ਤੋਂ ਵੱਧ, ਨਾ ਨਾ ਅਜੇ ਨਹੀਂ ਸੀ ਹੋਇਆ, ਹਾਂ ਕਾਲੀਏ ਪੀੜੇ ਨਾਲ। ਲੋਕ ਦੱਸਦੇ ਨੇ ਕਿ ਹਰ ਵਾਰ ਸਿਆਸਤਦਾਨ ਪ੍ਰਦੂਸ਼ਿਤ ਹੋਏ ਪਾਣੀ ਨੂੰ ਠੀਕ ਕਰਨ ਦਾ ਭਰੋਸਾ ਤਾਂ ਦਿਵਾਉਂਦੇ ਨੇ, ਪਰ ਵੋਟਾਂ ਲੈਣ ਦੇ ਬਾਅਦ ਕੋਈ ਸਾਰ ਨਹੀਂ ਲੈਂਦਾ। ਇਸੇ ਲਈ ਗੰਦੇ ਪਾਣੀ ਕਾਰਨ ਮੰਜੇ ਤੇ ਬੈਠੀ ਮਹਿੰਦਰ ਕੌਰ ਉੱਠ ਨਹੀਂ ਸਕਦੀ ਤੇ ਉਧਰ ਸ਼ਿਮਲਾ ਰਾਣੀ ਆਪਣੇ ਕਾਲੇ ਪੀਲੀਏ ਤੇ ਕੈਂਸਰ ਨਾਲ ਪੀੜਤ ਪਤੀ ਨੂੰ ਦਵਾਈਆਂ ਦੇ ਕੇ ਥੱਕ ਚੁੱਕੀ ਹੈ। ਸਾਡੇ ਕਾਲੇ ਪੀਲੀਏ ਦੀ ਬਹੁਤ ਸਮੱਸਿਆ, ਸਾਡੇ ਜੀ ਪਾਣੀ 'ਚ ਨੁਕਸ਼ਿਆ, ਪਾਣੀ 'ਚ ਕਾਲਾ ਪੀਲੀਆ, ਕਹਿੰਦੇ ਜੀ ਕਹਿੰਦੇ ਵੀ ਕਰਾਂਗੇ ਸਹੀ, ਪਾਣੀ ਨੂੰ ਕਰਾਂਗੇ ਠੀਕ, ਪਰ ਜਦੋਂ ਦਾ ਸਾਡੇ ਬਣਿਆ ਵਾਟਰ ਵਰਕਸ ਉਦੋਂ ਦਾ ਇਹਦੇ ਵਿੱਚ ਕਾਲਾ ਪੀਲੀਆ ਬਹੁਤ ਜ਼ਿਆਦਾ, ਹੋਰ ਵੀ ਬਿਮਾਰੀਆਂ ਨੇ। ਹਾਂਜੀ, ਦੁਬਾਰੇ ਫਿਰ ਵਾਧੇ ਹੋਣਗੇ, ਵੱਡੇ ਵੱਡੇ ਸੁਪਨੇ ਤਾਂ ਦਿਖਾਉਂਦੇ ਆ, ਨਹੀਂ ਜੀ ਕੋਈ ਅਜੇ ਤੱਕ ਤਾਂ ਪੂਰੇ ਇੰਨੇ ਨਹੀਂ ਗੇ ਹੋਏ। ਸਾਡੇ ਜੀ ਘੱਗਰ ਦਰਿਆ ਜਿਹੜਾ ਹੈ ਇਹਦੇ ਕਰਕੇ ਨਾਲ ਪਾਣੀ ਬਹੁਤ ਗੰਦਾ ਆਉਂਦਾ ਜੀ, ਅਤੇ ਇਸ ਕਰਕੇ ਬੱਚੇ ਨੂੰ ਵੀ ਕਾਲਾ ਪੀਲੀਆ, ਵੀ ਮੇਰੇ ਘਰ ਵਾਲੇ ਨੂੰ ਵੀ ਕਾਲਾ ਪੀਲੀਆ ਸੀਗਾ, ਅਤੇ ਹੁਣ ਵੀ ਬਹੁਤ ਵਾਹਵਾ ਸਮਾਂ ਹੋ ਗਿਆ ਜੀ ਬਿਮਾਰ ਹੋਏ ਨੂੰ, ਕੋਈ ਸਾਨੂੰ ਸਹੂਲਤ ਨਹੀਂ ਮਿਲੀ, ਕੈਂਸਰ ਦੀ ਬਿਮਾਰੀ ਹੈ ਜੀ, ਪਹਿਲਾਂ ਕਾਲਾ ਪੀਲੀਆ ਸੀ ਹੁਣ ਕੈਂਸਰ ਹੈ ਜੀ, ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ। ਜੋ ਸਰਦੂਲਗੜ੍ਹ ਕਦੇ ਘੱਗਰ ਦਰਿਆ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਅੱਜ ਉਹੀ ਘੱਗਰ ਦਰਿਆ ਸਰਦੂਲਗੜ੍ਹ ਦੇ ਲੋਕਾਂ ਦੇ ਲਈ ਮੌਤ ਦਾ ਕਾਰਨ ਬਣ ਚੁੱਕਾ ਹੈ। ਜੋ ਲੋਕ ਇਸ ਘੱਗਰ ਦਰਿਆ ਦੇ ਪਾਣੀ ਨੂੰ ਅੰਮ੍ਰਿਤ ਸਮਝ ਕੇ ਪੀਂਦੇ ਸੀ, ਅੱਜ ਇਹੀ ਪਾਣੀ ਲੋਕਾਂ ਦੇ ਲਈ ਜ਼ਹਿਰ ਬਣ ਚੁੱਕਾ ਹੈ। ਕਈ ਲੋਕਾਂ ਦੀਆਂ ਇਸ ਪਾਣੀ ਦੇ ਕਾਰਨ ਮੌਤਾਂ ਵੀ ਹੋ ਚੁੱਕੀਆਂ ਨੇ। ਲੋਕਾਂ ਦੇ ਦੱਸਣ ਮੁਤਾਬਕ ਹਰ ਵਾਰ ਵੋਟਾਂ ਆਉਂਦੀਆਂ ਨੇ ਤੇ ਵੋਟਾਂ ਦੇ ਲਈ ਸਿਆਸਤਦਾਨ ਸਿਆਸਤ ਕਰਕੇ ਚਲੇ ਜਾਂਦੇ ਨੇ, ਪਰ ਉਹਨਾਂ ਦੇ ਇਸ ਵੱਡੇ ਮਸਲੇ ਨੂੰ ਕਿਸੇ ਵੀ ਸਰਕਾਰਾਂ ਵੱਲੋਂ ਹੁਣ ਤੱਕ ਹੱਲ ਨਹੀਂ ਕੀਤਾ ਗਿਆ ਹੈ। ਕੈਮਰਾਮੈਨ ਹੈਪੀ ਦੇ ਨਾਲ ਜੁਗਨੂ ਸ਼ਰਮਾ, ਦੈਨਿਕ ਸਵੇਰਾ ਟੀਵੀ, ਸਰਦੂਲਗੜ੍ਹ।